ਇੰਡੀਆ ਵਿੱਚ ਘੁੰਮਣ ਆਏ ਆ। ਸਾਡਾ ਤਾਂ ਦਿਲ ਹੀ ਨਹੀਂ ਕਰਦਾ ਕਿ ਕਿਤੇ ਹੋਰ ਪਾਸੇ ਜਾਈਏ, ਇੱਥੇ ਬੈਠੇ ਰਹੀਏ, ਟਵਿਨ ਟਾਵਰ ਦੇਖੀ ਜਾਂਦੇ ਆ। ਹਜੇ ਨਾ ਲਾਈਟਿੰਗ ਸ਼ੁਰੂ ਨਹੀਂ ਹੋਈ। ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ ਆਪਾਂ ਖੜੇ ਆ ਮਲੇਸ਼ੀਆ ਦੇ ਵਿੱਚ, ਤੇ ਮਲੇਸ਼ੀਆ ਦੇ ਵਿੱਚ ਕੁਆਲਾਲੰਪੁਰ ਦੀ ਪਛਾਣ ਆ ਗਈ। ਤੁਸੀਂ ਇਹ ਪਿੱਛੇ ਮੇਰੇ ਦੇਖ ਰਹੇ ਹੋ ਟਵਿਨ ਟਾਵਰਸ ਇੱਥੋਂ ਦੀ ਮਸ਼ਹੂਰ ਫੇਮਸ ਬਿਲਡਿੰਗ, ਜਿਹੜੀ ਕਿ ਦੁਨੀਆ ਦੇ ਵਿੱਚ ਦੂਜੇ ਨੰਬਰ ਦੀ ਸਭ ਤੋਂ ਵੱਡੀ ਟਵਿਨ ਬਿਲਡਿੰਗ ਆ, ਮੀਨਸ ਜੁੜਵਾ ਟਾਵਰ ਆ। ਤਾਂ ਇਹ ਤੁਸੀਂ ਦੇਖ ਸਕਦੇ ਹੋ ਵੀ ਇਹ ਹੈਗੀ ਹੈ ਇਹ ਵਾਲੀ ਬਿਲਡਿੰਗ। ਸੋ ਬਹੁਤ ਸੋਹਣੀ ਲੱਗਦੀ ਹੈ ਦੇਖਣ ਨੂੰ। ਇਹਦੇ ਵਿੱਚ ਬਿਜ਼ਨਸ ਵਾਸਤੇ, ਰਿਹਾਇਸ਼ ਵਾਸਤੇ ਜਿਹੜੇ ਰੂਮਸ ਨੇ ਇਹਦੇ ਵਿੱਚ ਬਣੇ ਹੋਏ, ਆਫਿਸ ਬਣੇ ਹੋਏ ਨੇ। ਅਤੇ ਇਹਦੇ ਥੱਲੇ ਬਣਿਆ ਹੋਇਆ ਸੂਰਿਆ KLCC ਮੋਲ, ਜਿਹੜਾ ਕਿ ਬਹੁਤ ਸੋਹਣਾ। ਅਤੇ ਇਹਦੇ ਆਲੇ ਦੁਆਲੇ ਵੀ ਜਿਹੜੀਆਂ ਬਿਲਡਿੰਗਾਂ ਨੇ ਬਹੁਤ ਸੋਹਣੀਆਂ ਬਣੀਆਂ ਹੋਈਆਂ ਨੇ। ਇੱਕ ਮੇਨ ਲੋਕੇਸ਼ਨ ਆ ਮਲੇਸ਼ੀਆ ਦੀ, ਜਿੱਥੇ ਜਿਹੜੇ ਵੀ ਟੂਰਿਸਟ ਆਉਂਦੇ ਨੇ ਤਾਂ ਇੱਥੇ ਆ ਕੇ ਉਹ ਬੈਠਦੇ ਨੇ, ਘੁੰਮਦੇ ਨੇ, ਫਿਰਦੇ ਨੇ। ਤਾਂ ਇਹ ਤੁਸੀਂ ਦੇਖ ਸਕਦੇ ਹੋ ਸਾਰੇ ਜਾਣੇ ਲਾਈਟ ਸਿੰਫਨੀ ਸ਼ੋਅ ਜਿਹੜਾ ਇੱਥੇ ਸਟਾਰਟ ਹੋਊਗਾ 8 ਵਜੇ ਰਾਤ ਨੂੰ। ਤਾਂ ਉਹਦਾ ਕਰਕੇ ਸਾਰੇ ਜਾਣੇ ਇੱਥੇ ਬੈਠੇ ਨੇ ਅਤੇ ਵੇਟ ਕਰ ਰਹੇ ਨੇ ਕਿ ਕਦੋਂ 8 ਵਜਣ ਅਤੇ ਕਦੋਂ ਇਹ ਜਿਹੜਾ ਸ਼ੋਅ ਸਟਾਰਟ ਹੋਵੇ। ਸੋ ਬਹੁਤ ਸੋਹਣਾ ਜਿਹਾ ਮਾਹੌਲ ਆ। ਅੱਜ ਮੌਸਮ ਵੀ ਬਹੁਤ ਵਧੀਆ, ਕਿਉਂਕਿ ਬੱਦਲਵਾਈ ਹੋਈ ਆ ਅਤੇ ਜ਼ਿਆਦਾ ਧੁੱਪ ਵੀ ਜਿਹੜੀ ਨਹੀਂ ਨਿਕਲੀ, ਅਤੇ ਜਿਹਦਾ ਕਰਕੇ ਜਿਹੜਾ ਇੱਥੇ ਟੈਂਪਰੇਚਰ ਉਹ ਬਹੁਤ ਜ਼ਿਆਦਾ ਗਰਮ ਨਹੀਂ ਹੋਇਆ। ਅਤੇ ਬਹੁਤ ਸੋਹਣਾ ਜਿਹਾ ਇੱਥੇ ਵਧੀਆ ਮਾਹੌਲ ਬਣਿਆ ਹੋਇਆ। ਅਤੇ ਦੇਖੋ ਕਿੰਨਾ ਵਧੀਆ ਲੱਗ ਰਿਹਾ ਇੱਥੇ। ਅਤੇ ਆਪਾਂ ਹੁਣ ਥੋੜ੍ਹਾ ਜਿਹਾ ਘੁੰਮਦੇ ਫਿਰਦੇ ਆ ਇਹਦੇ ਆਲੇ ਦੁਆਲੇ, ਕਿਉਂਕਿ ਇਹ ਮੇਨ ਅਟਰੈਕਸ਼ਨ ਆ, ਘੁੰਮਣਾ ਜ਼ਰੂਰੀ ਆ। ਇਹਦੇ ਵਿੱਚ ਹੀ ਇੱਧਰਲੇ ਪਾਸੇ ਪਾਰਕ ਬਣੀ ਹੋਈ ਆ, ਅਤੇ ਇਹ ਪਾਰਕ ਵੀ ਆਪਾਂ ਘੁੰਮ ਸਕਦੇ ਹਾਂ, ਇਹਦੇ ਵਿੱਚ ਬੈਠ ਸਕਦੇ ਹਾਂ, ਰਿਲੈਕਸ ਕਰ ਸਕਦੇ ਹਾਂ ਬੈਠ ਕੇ। ਅਤੇ ਦੋਸਤੋ ਇੱਧਰਲੇ ਪਾਸੇ ਆ ਟਵਿਨ ਟਾਵਰ, ਤੁਸੀਂ ਦੇਖ ਸਕਦੇ ਕਿੰਨਾ ਸੋਹਣਾ ਵਿਊ ਆ ਰਿਹਾ ਇੱਥੇ। ਸਾਰੀਆਂ ਬਿਲਡਿੰਗਾਂ ਕਿੰਨੀਆਂ ਜ਼ਿਆਦਾ ਸੋਹਣੀਆਂ ਲੱਗ ਰਹੀਆਂ ਨੇ, ਬਹੁਤ ਹੀ ਵਧੀਆ ਵਿਊ ਆ। ਅਤੇ ਇੱਧਰਲੇ ਪਾਸੇ ਲੋਕ ਜਿਹੜੇ ਨੇ ਇੱਧਰ ਪੈਦਲ ਜਿਹੜਾ ਉਹ ਘੁੰਮ ਫਿਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਇੱਧਰੋਂ ਵੀ ਕਿੰਨਾ, ਮਤਲਬ ਕੁਛ ਲੋਕ ਰਨਿੰਗ ਕਰ ਰਹੇ ਨੇ, ਜੋਗਿੰਗ ਕਰ ਰਹੇ ਨੇ, ਆਪਣੀ ਐਕਸਰਸਾਈਜ਼ ਕਰ ਰਹੇ ਨੇ, ਅਤੇ ਕੁਛ ਵਾਕ ਕਰ ਰਹੇ ਨੇ। ਇਹਦੇ ਉੱਤੇ ਬਹੁਤ ਸੋਹਣੀ ਜਿਹੀ ਰੋਡ ਬਣੀ ਹੋਈ ਆ, ਅਤੇ ਲੋਕੇਸ਼ਨ ਵੀ ਕਿੰਨੀ ਵਧੀਆ। ਇੱਦਾਂ ਦੀ ਲੋਕੇਸ਼ਨ 'ਤੇ ਆਪਣਾ ਵੀ ਦਿਲ ਕਰਦਾ ਵੀ ਆਪਾਂ ਜਿਹੜਾ ਉਹ ਵਾਕ ਕਰੀਏ ਜਾਂ ਰਨਿੰਗ ਕਰੀਏ। ਅਤੇ ਆਹ ਦੇਖੋ ਆ ਜਿਹੜਾ ਪਾਣੀ ਪੀਣ ਵਾਸਤੇ ਕਿੰਨੀ ਵਧੀਆ ਫੈਸਿਲਿਟੀ ਦਿੱਤੀ ਹੋਈ ਆ। ਅਤੇ ਇਹਦੇ ਵਿੱਚੋਂ ਆਪਾਂ ਜਿਹੜਾ ਪਾਣੀ ਆ ਉਹ ਭਰ ਲੈਂਦੇ ਹਾਂ, ਤਾਂ ਕਿ ਆਪਣੇ ਫਿਰ ਪੀਣ ਦੇ ਕੰਮ ਆ ਜਾਵੇ। ਲਓ ਜੀ, ਇਹ ਬਿਲਕੁਲ ਠੰਡਾ ਪਾਣੀ ਹੈ, ਚਿਲਡ ਵਾਟਰ ਹੈ ਇਹ। ਅਤੇ ਇਹ ਪਾਣੀ ਆਪਾਂ ਭਰ ਲੈਂਦੇ ਹਾਂ, ਅਤੇ ਇਹਨੂੰ ਰੱਖ ਲੈਂਦੇ ਹਾਂ, ਫਿਰ ਇਹਨੂੰ ਪੀ ਲਾਂਗੇ ਜਦੋਂ ਲੋੜ ਪਊਗੀ। ਦੋਸਤੋ ਆ ਜਿਹੜੀ ਸੈਰ ਕਰਨ ਵਾਸਤੇ ਜਗ੍ਹਾ ਬਣਾਈ ਹੋਈ ਹੈ ਇਹ ਮਲੇਸ਼ੀਆ ਦੇ ਵਿੱਚ, ਅਤੇ ਲੋਕ ਬਹੁਤ ਇੱਥੇ ਜਿਹੜਾ ਉਹ ਸੈਰ ਕਰ ਰਹੇ ਨੇ। ਕੋਈ ਭੱਜ ਨੱਠ ਰਿਹਾ, ਜੋ ਵੀ ਦਿਲ ਕਰ ਰਿਹਾ ਕਿਸੇ ਦਾ ਉਹ ਕਰ ਰਿਹਾ। ਅਤੇ ਆਹ ਜਿਹੜੇ ਨਾ ਰੈੱਡ ਕਲਰ ਦੀ ਇਹ ਜਿਹੜੀ ਰੋਡ ਆ, ਇਹ ਬੜੀ ਸੌਫਟ ਜਿਹੀ ਹੈ। ਜਦੋਂ ਇਹਦੇ ਉੱਤੇ ਪੈਰ ਰੱਖਦੇ ਆ ਨਾ, ਤਾਂ ਇੱਦਾਂ ਲੱਗਦਾ ਇਹਦਾ ਕਾਰਪੈਟ ਹੁੰਦਾ ਇੱਥੇ, ਮਤਲਬ ਕਿ ਜਰਕ ਨਹੀਂ ਲੱਗਦਾ। ਜੇ ਅਗਰ ਇਹ 'ਤੇ ਉਹਦੇ ਦੌੜਿਆ ਜਾਵੇ, ਰਨਿੰਗ ਕੀਤੀ ਜਾਵੇ, ਤਾਂ ਬਿਲਕੁਲ ਵੀ ਗੋਡਿਆਂ ਨੂੰ ਪ੍ਰੋਬਲਮ ਨਹੀਂ। ਹੈਲੋ, ਹਾਊ ਆਰ ਯੂ ਸਰ? ਹਾਊ ਆਰ ਯੂ? 不会说洋语。You are from China? China。 China, okay. All 你好 right. 你好你好。 ਸੋ ਚਾਈਨਾ ਤੋਂ ਨੇ, ਥੋੜੀ ਇੰਗਲਿਸ਼ ਦੀ ਵੀ ਪ੍ਰੋਬਲਮ ਮੈਨੂੰ। ਓਕੇ, ਥੈਂਕ ਯੂ,拜拜。ਬਾਏ। ਥੋੜ੍ਹਾ ਚਾਈਨਾ ਦੇ ਲੋਕਾਂ ਨੂੰ ਅੰਗਰੇਜ਼ੀ ਨਹੀਂ ਆਉਂਦੀ ਹੁੰਦੀ, ਇਸ ਕਰਕੇ ਉਹਨਾਂ ਨੂੰ ਸਮਝ ਨਹੀਂ ਲੱਗੇਗਾ ਕਿ ਮੈਂ ਕੀ ਪੁੱਛ ਲਿਆ ਉਹਨਾਂ ਤੋਂ। ਅਤੇ ਦੋਸਤੋ ਇੱਧਰਲੇ ਪਾਸੇ ਦੇਖੋ ਆ ਝਰਨੇ ਬਣੇ ਹੋਏ ਆ ਇੱਧਰਲੇ ਪਾਸੇ, ਬਿਲਕੁਲ ਟਵਿਨ ਟਾਵਰ ਦੇ ਸਾਹਮਣੇ। ਵਾਓ, ਬਹੁਤ ਵਧੀਆ, ਮਜ਼ਾ ਆ ਰਿਹਾ ਇੱਥੇ ਫੁੱਲ ਬਟਾ ਫੁੱਲ। ਵਾਕਈ ਇਹ ਇੱਕ ਮੇਨ ਅਟਰੈਕਸ਼ਨ ਆ ਇੱਥੋਂ ਦੀ। ਅਤੇ ਇਹਦੇ ਨਾਲ ਹੀ ਉਹ ਟਾਵਰ ਦੇ ਉੱਪਰ ਕਲੌਕ ਚੱਲ ਰਿਹਾ, ਜਿੱਥੇ 6:42 ਹੋ ਚੁੱਕੇ ਨੇ ਇਸ ਟਾਈਮ। ਸੋ ਇਹ ਜੀ ਐਸ ਦੇਖੋ ਪੂਰਾ ਫਿਟਨੈਸ ਦਾ ਪੂਰਾ ਧਿਆਨ ਰੱਖਿਆ ਜਾ ਰਿਹਾ ਇਸ ਮਲੇਸ਼ੀਆ ਦੇ ਲੋਕਾਂ ਦੇ ਵੱਲੋਂ। ਅੱਜ ਹੁਣ ਇੱਧਰਲੇ ਪਾਸੇ ਜਾਂਦੇ ਆ KLCC ਜਿਹੜੇ ਟਵਿਨ ਟਾਵਰਸ, ਉਹਨਾਂ ਦੇ ਸਾਹਮਣੇ ਹੈਗੀ ਇੱਕ ਪਾਰਕ, ਅਤੇ ਇਹਦੇ ਵਿੱਚ ਵੀ ਚੱਲਦੇ ਆਪਾਂ। ਇੱਥੇ ਝਰਨਾ ਇੱਕ ਚੱਲ ਰਿਹਾ ਬਹੁਤ ਸੋਹਣਾ। ਠੀਕ ਹੈ, ਇੱਥੇ ਅਗਰ ਤੁਸੀਂ ਮਲੇਸ਼ੀਆ ਆਉਂਦੇ ਆ
ਤਾਂ ਵਰਥ ਆ ਕਿ ਤੁਸੀਂ ਇੱਥੇ ਤਕਰੀਬਨ 2-3 ਘੰਟੇ ਆਰਾਮ ਨਾਲ ਸਪੈਂਡ ਕਰੋ ਤੇ ਫਿਰ ਇੱਥੇ ਦਿਲ ਲੱਗਦਾ, ਇੱਥੇ ਵਾਕਈ ਬਹੁਤ ਦਿਲ ਲੱਗਦਾ। ਕਿਉਂ ਹਰਮਨ? ਵੈਰੀ ਗੁੱਡ। ਆਪਾਂ ਮਤਲਬ ਕੱਲ੍ਹ ਦਾ ਦਿਨ ਜਿਹੜਾ ਸਪੈਂਡ ਕੀਤਾ ਉਹ ਹੈਕਟਿਕ ਸੀਗਾ, ਆਪਾਂ ਨੂੰ ਪਤਾ ਨਹੀਂ ਸੀ ਕਿਸ ਤਰੀਕੇ ਨਾਲ ਮੈਨੇਜ ਕਰੀਏ, ਪਰ ਅੱਜ ਵਾਲਾ ਜ਼ਿਆਦਾ ਵਧੀਆ ਸੀ ਨਾ। ਟਾਈਮ ਤਾਂ ਲੱਗ ਹੀ ਜਾਂਦਾ ਫਿਰ। ਅੱਜ ਵਾਲਾ ਮੈਨੂੰ ਜ਼ਿਆਦਾ ਵਧੀਆ ਲੱਗ ਰਿਹਾ ਤਾਂ ਦਿਨ। ਸੋ ਇੱਧਰਲੇ ਪਾਸੇ ਹੈਗਾ ਜੀ, ਦੇਖੋ ਕਿੰਨਾ ਵਧੀਆ ਮਾਹੌਲ ਆ, ਪੂਰਾ ਝਰਨੇ ਚੱਲ ਰਹੇ ਆ ਇੱਥੇ ਪਾਣੀ ਦੇ, ਸਾਫ਼ ਪਾਣੀ ਆ, ਨਿਆਣੇ ਵਿੱਚ ਨਹਾ ਵੀ ਰਹੇ ਆ ਜਿੱਦਾਂ ਦਾ ਦਿਲ ਉਹਨਾਂ ਦਾ ਕਰ ਰਿਹਾ ਇੰਜੋਏ ਕਰਨ ਨੂੰ, ਉਸ ਤਰੀਕੇ ਦੇ ਨਾਲ ਆਪਣਾ ਇੰਜੋਏ ਕਰ ਰਹੇ ਆ। ਕਿਉਂਕਿ ਗਰਮੀ ਆ ਇੱਥੇ ਨਾ, ਮਲੇਸ਼ੀਆ ਦੇ ਵਿੱਚ ਗਰਮੀ ਆ, ਤਾਂ ਗਰਮੀ ਦਾ ਕਰਕੇ ਇੱਥੇ ਜਿਹੜਾ ਦਿਲ ਕਰ ਰਿਹਾ ਉਹ ਆਪਣਾ ਆਰਾਮ ਨਾਲ ਨਹਾ ਧੋ ਰਿਹਾ, ਇੱਥੇ ਮੌਜਾਂ ਕਰ ਰਹੇ ਆ। ਬੇਬੀ ਆ ਵਰਿੰਦਰ ਭਾਜੀ ਆਪਣੇ ਪਾਣੀ ਦੇ ਵਿੱਚ ਘੁੰਮ ਕੇ ਆਏ ਨੇ, ਕਿੱਦਾਂ ਲੱਗ ਰਿਹਾ ਪੈਰਾਂ ਨੂੰ ਹੁਣ? ਭਾਈ ਬਹੁਤ ਵਧੀਆ ਲੱਗ ਰਿਹਾ ਜੀ, ਪੈਰਾਂ ਨੂੰ ਗਿੱਲੇ ਗਿੱਲੇ ਜਿਹੇ ਫੀਲ ਹੋ ਰਿਹਾ ਥੋੜਾ ਥੋੜਾ। ਤੇ ਇਦਾਂ ਨਹੀਂ ਲੱਗਿਆ ਰਿਲੈਕਸ ਜਿਹਾ ਹੋਇਆ ਕਿ ਨਹੀਂ? ਹਾਂ ਭਾਈ ਬਹੁਤ ਰਿਲੈਕਸ ਹੋਇਆ। ਸਵੇਰ ਦੇ ਨਾ ਜਿਵੇਂ ਅਸੀਂ ਸ਼ੂਜ਼ ਪਾ ਕੇ ਘੁੰਮ ਹੀ ਰਹੇ ਹਾਂ, ਸਵੇਰ ਦੇ 8 ਵਜੇ ਦੇ ਉੱਠੇ ਹਾਂ ਤੇ ਸਵੇਰ ਤੋਂ ਹੀ ਸਾਡੀ ਭੱਜ ਦੌੜ ਚੱਲੀ ਜਾਂਦੀ ਹੈ, ਤੇ ਹੁਣ ਆ ਕੇ ਥੋੜਾ ਜਿਹਾ ਐਂ ਫੀਲ ਹੋ ਰਿਹਾ ਜਿਵੇਂ ਕਿ ਰਿਲੈਕਸ ਹੋ ਗਈ ਹੋਈ ਹੈ ਪੂਰੀ ਚੰਗੀ ਤਰ੍ਹਾਂ। ਐਕਚੁਅਲੀ ਜਦੋਂ ਮਲੇਸ਼ੀਆ ਦਾ ਪਲਾਨ ਕੀਤਾ ਸੀ ਇਹੀ ਬਿਲਡਿੰਗਾਂ ਸਾਨੂੰ ਬਾਰ-ਬਾਰ ਦਿਖ ਰਹੀਆਂ ਸੀ, ਹੁਣ ਅਸੀਂ ਇੱਥੇ ਪਹੁੰਚੇ ਤਾਂ ਸਾਨੂੰ ਲੱਗ ਰਿਹਾ ਵੀ ਸੱਚੀ ਮਲੇਸ਼ੀਆ ਵਿੱਚ ਘੁੰਮਣ ਆਏ ਆ। ਸਾਡਾ ਤਾਂ ਦਿਲ ਹੀ ਨਹੀਂ ਕਰਦਾ ਕਿ ਕਿਤੇ ਹੋਰ ਪਾਸੇ ਜਾਈਏ, ਇੱਥੇ ਬੈਠੇ ਰਹੀਏ, ਟਵਿਨ ਟਾਵਰ ਦੇਖੀ ਜਾਂਦੇ ਆ। ਹਜੇ ਨਾ ਲਾਈਟਿੰਗ ਸ਼ੁਰੂ ਨਹੀਂ ਹੋਈ, ਜਦੋਂ ਟਵਿਨ ਟਾਵਰ ਤੇ ਲਾਈਟਸ ਚੱਲਣਗੀਆਂ ਉਦੋਂ ਦੇਖੋ ਤੇ ਬਹੁਤ ਸੋਹਣਾ ਲੱਗਣਾ, ਆਸੇ ਪਾਸੇ ਬਹੁਤ ਵਧੀਆ ਲੱਗਦਾ। ਹੁਣ ਆਪਾਂ ਆਪਣੇ ਰੂਮ 'ਚੋਂ ਕਿੰਨਾ ਸੋਹਣਾ ਦਿਖਦਾ ਸੀ ਵਿਊ, ਹੈ ਨਾ। ਤੇ ਅੱਜ ਆਪਾਂ ਲਾਈਵ ਦੇਖਾਂਗੇ, ਇੱਥੇ ਸਿੰਫਨੀ ਸ਼ੋਅ ਵੀ ਹੋਊਗਾ, ਉਹ ਵੀ ਦੇਖਾਂਗੇ। ਬਹੁਤ ਮਜ਼ਾ ਆ ਰਿਹਾ ਜੀ, ਤੁਹਾਨੂੰ ਜ਼ਰੂਰ ਮਲੇਸ਼ੀਆ ਆਉਣਾ ਚਾਹੀਦਾ। ਇੱਕ ਤਾਂ ਬਹੁਤ ਬਜਟ ਦੇ ਵਿੱਚ ਮੇਰੇ ਹਿਸਾਬ ਨਾਲ, ਜਿੰਨਾ ਤੁਸੀਂ ਗੋਆ ਜਾਂ ਕੇਰਲਾ ਪੰਜਾਬ ਤੋਂ ਜਾਓਗੇ ਉਨੇ ਕੁ ਦਾ ਹੀ ਤੁਹਾਡਾ ਇੱਥੋਂ ਦਾ ਮਲੇਸ਼ੀਆ ਦਾ ਬਣ ਜਾਂਦਾ। ਨਾਲੇ ਇੱਕ ਤੁਹਾਡੇ ਪਾਸਪੋਰਟ 'ਤੇ ਸਟੈਂਪ ਵੀ ਲੱਗ ਜਾਂਦੀ ਹੈ ਨਾ। ਇੱਥੇ ਕੋਈ ਇਮੀਗ੍ਰੇਸ਼ਨ ਵਾਲੀ ਔਖੀ ਨਹੀਂ ਹੈਗੀ, ਆਪਣੀ ਅੰਮ੍ਰਿਤਸਰ ਤੋਂ ਫਲਾਈਟਾਂ ਨੇ, ਹੈ ਨਾ, ਤੇ ਉਹਦੇ ਕਰਕੇ ਵੀ ਬਹੁਤ ਜੈਨੂਅਨ ਰਹਿੰਦਾ ਯਾਰ ਆਪਣਾ ਕੰਮ। ਵਰਥ ਆ, ਮਤਲਬ ਘੱਟ ਪੈਸਿਆਂ ਵਿੱਚ ਘੱਟ ਬਜਟ ਦੇ ਵਿੱਚ ਤੁਸੀਂ ਇੱਕ ਬਾਹਰਲੀ ਕੰਟਰੀ ਘੁੰਮਣੀ ਆ ਤਾਂ ਮਲੇਸ਼ੀਆ ਪਹਿਲੇ ਨੰਬਰ ਤੇ ਸੁਜੈਸਟ ਕਰ ਰਹੇ ਆਪਾਂ। ਹੋਰ ਫਾਇਦਾ ਹੋ ਗਿਆ ਕਿਉਂਕਿ 31 ਦਸੰਬਰ ਤੱਕ ਵੀਜ਼ਾ ਬਿਲਕੁਲ ਫ੍ਰੀ ਸੀਗਾ, ਜਿਹੜਾ 3000 ਰੁਪਏ ਵੀਜ਼ਾ ਫੀਸ ਹੁੰਦੀ ਆ ਉਹ ਸਾਡਾ ਸਾਰਿਆਂ ਦਾ ਬਚ ਗਿਆ। ਅਸੀਂ ਇਹਦੇ ਕਰਕੇ ਵੀ ਮਤਲਬ ਬਹੁਤ ਵਧੀਆ ਰਿਹਾ ਯਾਰ ਸਾਡਾ ਤਾਂ। ਤੇ ਖੋਰੇ ਜੇ ਮਲੇਸ਼ੀਆ ਗਵਰਨਮੈਂਟ ਚਾਹਵੇ ਤਾਂ ਖੋਰੇ 6 ਮਹੀਨੇ ਹੋਰ ਐਕਸਟੈਂਡ ਕਰ ਦੇਵੇ ਆਹ ਚੀਜ਼ ਨੂੰ, ਹੈ ਨਾ, ਵੀਜ਼ਾ ਜਿਹੜੇ ਇਹਨਾਂ ਨੇ ਰਿਸਟ੍ਰਿਕਸ਼ਨ ਨੇ। ਤੁਸੀਂ ਵੀ ਜ਼ਰੂਰ ਘੁੰਮੋਗੇ। ਹਾਂ, ਤਾਂ ਵੀ ਤੁਸੀਂ ਵੀ ਜ਼ਰੂਰ ਆਉਣਾ ਚਾਹੀਦਾ ਮਲੇਸ਼ੀਆ ਤੇ ਸਿੰਗਾਪੁਰ। ਤਾਂ ਹੁਣ ਜਾਵਾਂਗੇ ਤੇ ਉੱਥੋਂ ਦੇ ਰਿਵਿਊ ਅਸੀਂ ਉੱਥੇ ਜਾ ਕੇ ਦੇਵਾਂਗੇ। ਬਹੁਤ ਵਧੀਆ ਜਾਣਕਾਰੀ ਦੇਤੀ ਵਰਿੰਦਰ ਭਾਜੀ ਨੇ। ਸੋ ਸੱਚੀ ਗੱਲ ਆ ਵੀ ਇੱਥੇ ਆ ਜਿਹੜੇ ਟਵਿਨ ਟਾਵਰ ਦੇ ਸਾਹਮਣੇ ਬੈਠ ਕੇ ਜਿਹੜਾ ਮਾਹੌਲ ਬਣਿਆ, ਮਤਲਬ ਸਾਰਾ ਮਲੇਸ਼ੀਆ ਮੈਂ ਕਹਿੰਦਾ ਆਹੀ ਆ। ਇਸ ਤੋਂ ਅੱਗੇ ਹੁਣ ਕੁਛ ਵਾਕਈ ਦਿਲ ਨਹੀਂ ਕਰ ਰਿਹਾ ਕਿ ਜਾਈਏ ਕਿਤੇ। ਤਾਂ ਦੇਖ ਰਹੇ ਹੋ ਫੈਮਿਲੀ, ਇਹ ਵੀ ਫੋਰਨ ਤੋਂ ਆਏ ਨੇ ਤੇ ਇਹਨਾਂ ਦਾ ਬੇਬੀ ਹੈ ਇੱਧਰ, ਪੂਰਾ ਇੰਜੋਏ ਕਰ ਰਿਹਾ ਪਿਆ, ਪੂਰੇ ਖੇਡ ਰਹੇ ਆ ਪਾਣੀ ਦੇ ਵਿੱਚ ਕਿਉਂਕਿ ਗਰਮੀ ਦੇ ਦਿਨ ਆ ਤੇ ਬੱਚੇ ਜਿਹੜੇ ਆ ਉਹ ਬਹੁਤ ਵਧੀਆ ਲੱਗਦਾ ਬੱਚਿਆਂ ਨੂੰ ਇਹਦੇ ਵਿੱਚ। ਵਾਹ ਜੀ ਵਾਹ, ਬਹੁਤ ਵਧੀਆ ਮਾਹੌਲ ਬਣਿਆ ਹੋਇਆ ਇੱਥੇ। ਦੋਸਤੋ ਆਪਾਂ ਖੜੇ ਆ ਮੇਨ ਅਟਰੈਕਸ਼ਨ ਜਿਹੜੀ ਆ ਕੁਆਲਾਲੰਪੁਰ ਦੀ, ਟਵਿਨ ਟਾਵਰਸ। ਬਹੁਤ ਉੱਚੇ ਉੱਚੇ 2 ਟਾਵਰ ਆ ਜਿਹੜੇ ਇੱਥੇ। ਤਾਂ ਇਹਦੇ ਥੱਲੇ ਹੈਗਾ ਜੀ ਸੂਰਿਆ ਮਾਲ, ਜਿਹੜਾ ਇੱਥੋਂ ਦਾ ਫੇਮਸ ਮਾਲ ਆ, ਸੂਰਿਆ KLCC ਇਹਨੂੰ ਕਹਿੰਦੇ ਆ। ਤੇ ਆਓ ਇਹਦੇ ਅੰਦਰ ਚੱਲਦੇ ਆ ਆਪਾਂ ਤੇ ਘੁੰਮਦੇ ਆ ਇਸ ਮਾਲ ਨੂੰ, ਕਿਉਂਕਿ ਇੰਨਾ ਫੇਮਸ ਮਾਲ ਆ ਤੇ ਇਹਦੇ ਵਿੱਚ ਜਾਣਾ ਬਹੁਤ ਜ਼ਰੂਰੀ ਆ। ਤੇ ਆ ਜਾਓ ਆਪਾਂ ਇੱਕ ਵਾਰੀ ਅੰਦਰ ਚੱਲਦੇ ਆ। ਤੇ ਨਾਲੇ ਆ ਸਾਹਮਣੇ ਜਿਹੜਾ ਤੁਸੀਂ ਦੇਖ ਰਹੇ ਹੋ ਇੱਥੇ ਲਾਈਟ ਸਿੰਫਨੀ ਸ਼ੋਅ, ਜਿਹੜਾ ਉਹਦੀਆਂ ਟਾਈਮਿੰਗਸ ਬਾਰੇ ਪਤਾ ਕਰਕੇ ਆਉਂਦੇ ਆ, ਕਿੰਨੇ ਵਜੇ ਸਟਾਰਟ ਹੁੰਦੀ ਹੈ, ਕਿੰਨੇ ਵਜੇ ਇਹ ਜਿਹੜਾ ਉਹ ਖਤਮ ਹੁੰਦੀ ਹੈ। ਤੇ ਆਹ ਹੈਗਾ ਜੀ ਮਾਲ ਸੂਰਿਆ KLCC। ਵਾਹ ਜੀ ਵਾਹ, ਬਹੁਤ ਵਧੀਆ ਜਿਹਾ ਮਾਹੌਲ ਹੈ ਇੱਥੇ। ਸੋ ਇਹਦੇ
3-4 ਫਲੋਰ ਨੇ ਇਹਦੇ। ਤੇ ਆ ਜਾਓ ਇੱਕ ਵਾਰੀ ਆਪਾਂ ਚੱਲਦੇ ਆ ਥੱਲੇ, ਫਿਰ ਗਰਾਊਂਡ ਫਲੋਰ ਜਿਹੜਾ ਬੇਸਮੈਂਟ ਵਾਲਾ ਫਲੋਰ ਆ ਉਹਦੇ ਤੋਂ ਆਪਾਂ ਸਟਾਰਟ ਕਰਦੇ ਆ। ਸੋ ਇਹ ਸਾਰੇ ਜਿਹੜੇ ਇੱਥੇ ਫੋਰਨਰਸ ਨੇ ਸਾਡੇ ਵਰਗੇ, ਉਹ ਸਾਰੇ ਇੱਥੇ ਘੁੰਮਣ ਆਏ ਹੋਏ ਨੇ। ਬਹੁਤ ਵਧੀਆ ਜਿਹੜਾ ਮਾਹੌਲ ਆ ਇੱਥੇ। ਇਸ ਜਗ੍ਹਾ 'ਤੇ ਆ ਕੇ ਸਭ ਤੋਂ ਵੱਡੀ ਗੱਲ ਆ ਕਿ ਸਾਨੂੰ ਅਲੱਗ-ਅਲੱਗ ਤਰ੍ਹਾਂ ਦੀ ਦੁਨੀਆ ਦੇ ਦਰਸ਼ਨ ਹੋ ਗਏ। ਅਲਜੀਰੀਆ, UK, ਫਰਾਂਸ, ਯੂਰਪ ਦੇ ਸਾਰੇ ਲੋਕ, ਅਰਬ ਕੰਟਰੀਜ਼ ਦੇ ਹਰੇਕ ਤਰ੍ਹਾਂ ਦੇ ਇੱਥੇ ਜਿਹੜੇ ਟੂਰਿਸਟ ਨੇ ਉਹ ਇੱਥੇ ਘੁੰਮਣ ਫਿਰਨ ਆਏ ਹੋਏ ਨੇ। ਸੋ ਟਾਈਮ ਜਿਹੜਾ ਹੈਗਾ ਉਹ ਕ੍ਰਿਸਮਸ ਦਾ ਚੱਲ ਰਿਹਾ, ਅਤੇ ਕ੍ਰਿਸਮਸ ਕਰਕੇ ਇੱਥੇ ਕਾਫੀ ਜਿਹੜਾ ਉਹ ਗੈਦਰਿੰਗ ਇਹਨਾਂ ਦਿਨਾਂ ਦੇ ਵਿੱਚ ਹੋਈ ਹੈ ਇਸ ਮਾਲ ਦੇ ਵਿੱਚ। ਅਤੇ ਆਓ ਆਪਾਂ ਅੱਗੇ ਵੀ ਚੱਲਦੇ ਹਾਂ, ਘੁੰਮਦੇ ਹਾਂ ਇਸ ਮਾਲ। ਸੋ ਇਹਦਾ ਨਾਮ ਹੈਗਾ ਜੀ ਸੂਰਿਆ ਮਾਲ। ਸੂਰਿਆ ਮਾਲ ਆ ਇਹ, KL ਟਾਵਰ ਦੇ ਬਿਲਕੁਲ ਥੱਲੇ ਜਿਹੜਾ ਇਹ ਮਾਲ ਬਣਿਆ ਹੋਇਆ। ਅਤੇ ਇੱਥੇ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਆਪਾਂ ਅਮੂਮਨ ਆਪਣੇ ਇੰਡੀਆ ਦੇ ਵਿੱਚ ਵੀ ਦੇਖਦੇ ਹਾਂ ਕਿ ਅਲੱਗ-ਅਲੱਗ ਤਰ੍ਹਾਂ ਦੇ ਸ਼ਾਪਿੰਗ ਸਟੋਰਸ ਹੁੰਦੇ ਨੇ। ਪਰ ਇੱਥੇ ਪਾਸੇ ਫਰਕ ਕੀ ਆ ਵੀ ਇੱਥੇ ਅਲੱਗ-ਅਲੱਗ ਦੇਸ਼ਾਂ ਤੋਂ ਜਿਹੜੇ ਲੋਕ ਆਏ ਹੋਏ ਨੇ। ਜਿੱਥੇ ਅਸੀਂ ਇਹ ਸਾਰੇ ਮਾਲਸ ਅਤੇ ਆ ਜਿਹੜੀਆਂ ਸ਼ਾਪਸ ਉਹ ਘੁੰਮ ਰਹੇ ਹਾਂ, ਅਤੇ ਨਾਲ ਅਲੱਗ-ਅਲੱਗ ਜਿਹੜੇ ਲੋਕ ਦੇਸ਼ਾਂ ਦੇ ਉਹ ਸਾਨੂੰ ਦੇਖਣ ਨੂੰ ਮਿਲ ਰਹੇ ਨੇ। ਉਹਨਾਂ ਨਾਲ ਗੱਲਬਾਤ ਵੀ ਕਰਨ ਦਾ ਜਿੱਥੇ ਮੌਕਾ ਮਿਲਦਾ ਉਹ ਵੀ ਆਪਾਂ ਕਰ ਰਹੇ ਹਾਂ। ਸੋ ਇਹ ਹੈਗੀਆਂ ਜੀ ਇੱਥੋਂ ਦੇ ਰੇਟ। ਅਗਰ ਆਪਾਂ ਦੇਖੀਏ ਤਾਂ 249 ਰਿੰਗਿਟ ਦੀ ਇਹ ਜੈਕਟ ਆ। ਸੋ ਇਸ ਤਰ੍ਹਾਂ ਤੁਸੀਂ ਕੈਲਕੂਲੇਟ ਇਹਨੂੰ ਕਰ ਲਿਓ 20 ਦੇ ਨਾਲ। ਦੋਸਤੋ ਦੇਖੋ ਇੱਧਰ ਕਿਆ ਬਾਤਾਂ ਹੋਈਆਂ ਪਈਆਂ ਨੇ ਮਲੇਸ਼ੀਆ ਦੇ ਵਿੱਚ। ਜਿਹੜੇ ਟਵਿਨ ਟਾਵਰ ਸੀਗੇ ਉਹਨਾਂ ਨੂੰ ਹੁਣ ਰਾਤ ਦਾ ਜਿਹੜਾ ਮਾਹੌਲ ਆ ਉਹ ਇਸ ਤਰ੍ਹਾਂ ਦਾ ਹੈਗਾ ਕੁਛ। ਵਾਓ। ਸੋ ਇਹ ਆ ਜੀ ਲਾਈਟ ਐਂਡ ਸਿੰਫਨੀ ਸ਼ੋਅ ਜਿਹੜਾ ਉਹ ਸਟਾਰਟ ਹੋ ਚੁੱਕਾ। ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਸੋਹਣਾ ਲੱਗ ਰਿਹਾ ਹੈ। ਅਤੇ ਸਾਰੇ ਜਿਹੜੇ ਲੋਕ ਨੇ ਇੱਥੇ ਦੂਰੋਂ ਆਏ ਹੋਏ ਉਹ ਇਸ ਟਾਈਮ ਪੂਰੇ ਇਹਨਾਂ ਫਾਊਂਟੇਨਸ ਦੇ ਨੇੜੇ ਆ ਚੁੱਕੇ ਨੇ। ਬਹੁਤ ਹੀ ਕਲਰਫੁੱਲ ਜਿਹੜੇ ਇਹ ਫਾਊਂਟੇਨਸ ਚੱਲ ਰਹੇ ਨੇ। ਬੜਾ ਸੋਹਣਾ ਲੱਗ ਰਿਹਾ, ਬਹੁਤ ਸੋਹਣਾ ਮਾਹੌਲ ਬਣਿਆ ਹੋਇਆ। ਅਤੇ ਹੋਰ ਵੀ ਜ਼ਿਆਦਾ ਵਧੀਆ ਮਾਹੌਲ ਇਸ ਕਰਕੇ ਬਣਿਆ ਹੋਇਆ ਕਿਉਂਕਿ ਇੱਥੇ ਜਿਹੜੇ ਲੋਕ ਨੇ ਉਹ ਅਲੱਗ-ਅਲੱਗ ਕੰਟਰੀਜ਼ ਤੋਂ, ਅਲੱਗ-ਅਲੱਗ ਦੇਸ਼ਾਂ ਤੋਂ ਆ ਕੇ ਇੱਥੇ ਜਿਹੜੇ ਉਹ ਦੇਖ ਰਹੇ ਨੇ ਇਸ ਸ਼ੋਅ ਨੂੰ। ਅਤੇ ਨਾਲ ਦੀ ਨਾਲ ਇਹ ਬਿਲਡਿੰਗਸ ਇੰਨੀਆਂ ਸੋਹਣੀਆਂ ਜਿਹੜੀਆਂ, ਵਾਹ ਜੀ ਵਾਹ, ਬਹੁਤ ਸੋਹਣਾ ਮਾਹੌਲ ਆ। ਅਤੇ ਆਓ ਥੋੜ੍ਹਾ ਆਪਾਂ ਵੀ ਦੇਖਦੇ ਹਾਂ ਲਾਈਟਨਿੰਗ ਐਂਡ ਸਿੰਫਨੀ ਸ਼ੋਅ ਜਿਹੜਾ ਇੱਥੇ ਚੱਲ ਰਿਹਾ। ਬਹੁਤ ਸੋਹਣਾ ਮਾਹੌਲ ਆ ਬਈ। ਇਹ ਮੈਂ ਵੀਡੀਓ ਦੇ ਵਿੱਚ ਨਹੀਂ ਇਹ ਦੱਸ ਸਕਦਾ। ਅਗਰ ਤੁਸੀਂ ਕਦੇ ਤੁਹਾਨੂੰ ਮੌਕਾ ਮਿਲਦਾ ਤੁਸੀਂ ਇੱਥੇ ਆ ਕੇ ਜ਼ਰੂਰ ਦੇਖੋ, ਫਿਰ ਤੁਸੀਂ ਇਹ ਚੀਜ਼ ਨੂੰ ਫੀਲ ਕਰ ਸਕਦੇ ਆ। ਵੀਡੀਓ ਦੇ ਵਿੱਚ ਤਾਂ ਚਲੋ ਜਿੰਨਾ ਕੁ ਮੈਂ ਦਿਖਾ ਪਾ ਰਿਹਾ ਉਹਨਾਂ ਕੁ ਤੁਸੀਂ ਜ਼ਰੂਰ ਦੇਖੋ। ਸੋ ਇਹ ਹੈਗਾ ਜੀ ਲਾਈਟ ਐਂਡ ਸਿੰਫਨੀ ਸ਼ੋਅ ਜਿਹੜਾ ਕਿ KLCC ਪਾਰਕ ਜਿਹੜੀ ਕਿ ਟਵਿਨ ਟਾਵਰ ਹੈ, ਜਿਹੜੇ ਟਵਿਨ ਟਾਵਰ ਆ ਇਹਦੀ ਬਿਲਕੁਲ ਬੈਕ ਸਾਈਡ 'ਤੇ ਆ। ਅਤੇ ਇਹ ਬਿਲਕੁਲ ਫ੍ਰੀ ਤੁਸੀਂ ਦੇਖ ਸਕਦੇ ਹੋ, ਇਹਦੀ ਕੋਈ ਵੀ ਟਿਕਟ ਨਹੀਂ ਹੈਗੀ। ਤੇ ਇੱਧਰ ਲਾਈਟਨਿੰਗ ਐਂਡ ਫਾਊਂਟੇਨ ਸ਼ੋਅ ਜਿਹੜਾ ਚੱਲ ਰਿਹਾ ਜੀ ਬਹੁਤ ਹੀ ਜ਼ਬਰਦਸਤ ਤਰੀਕੇ ਦੇ ਨਾਲ। ਵਾਓ, ਮਜ਼ਾ ਆ ਰਿਹਾ ਪੂਰਾ। ਜਿੱਦਾਂ ਜਿੱਦਾਂ ਮਿਊਜ਼ਿਕ ਚੱਲ ਰਿਹਾ ਅਤੇ ਉੱਦਾਂ ਹੀ ਇਹ ਜਿਹੜੇ ਫਾਊਂਟੇਨਸ ਨੇ ਉਹ ਚੱਲ ਰਹੇ ਨੇ। ਇਹ ਵਾਲਾ ਜਿਹੜਾ ਮਾਹੌਲ ਆ ਵੀ ਇੱਥੇ ਆ ਕੇ ਹੀ ਦੇਖਿਆ ਜਾ ਸਕਦਾ। ਮੈਂ ਵੀਡੀਓ ਦੇ ਵਿੱਚ ਨਹੀਂ ਇਹ ਬਿਆਨ ਕਰ ਸਕਦਾ। ਵਾਹ ਜੀ ਵਾਹ, ਕਿਆ ਬਾਤਾਂ ਹੋ ਗਈਆਂ। ਕਰੋ ਤੁਸੀਂ ਵੀ ਇੰਜੋਏ।
ਨਾਲ ਦੀ ਨਾਲ ਆਪਣੇ ਉੱਪਰ ਵੀ ਪਾਣੀ ਪੂਰਾ ਡਿੱਗ ਰਿਹਾ ਜੀ ਆ ਕੇ। ਹੱਥੇ ਤਾਂ ਹੈ ਨਹੀਂ ਸੀ ਅੱਜ ਸਵੇਰੇ, ਇਹਨਾਂ ਨੇ ਨਵਾਤਾ। ਪੂਰੀ ਇੱਕ ਤਾਂ ਫੁਹਾਰੇ ਜਿਹੜੇ ਚੱਲ ਰਹੇ ਆ ਉਹ, ਤੇ ਬਾਕੀ ਜਿਹੜੇ ਲੋਕ ਇੱਥੇ ਬੈਠੇ ਆ ਉਹਨਾਂ ਨੇ ਕਿੱਦਾਂ ਦਾ ਮਾਹੌਲ। ਐਕਚੁਅਲ এনवायरमेंट ਤਾਂ ਦੇਖੋ ਜੀ ਲੋਕਾਂ ਨਾਲ ਹੀ ਹੁੰਦਾ, ਠੀਕ ਆ। ਲੋਕਾਂ ਦਾ ਕਹ ਲਓ ਵੀ ਰੌਣਕਾਂ ਵੀ ਸੁੰਨੀਆਂ ਲੱਗਦੀਆਂ ਨੇ ਲੋਕ ਨਹਾਉਣ ਤੇ, ਠੀਕ ਹੈ। ਮਤਲਬ ਇੱਥੇ ਆ ਕੇ ਜਿਹੜੀ ਆਪਾਂ ਵੈਰਾਈਟੀ ਲੋਕਾਂ ਦੀ ਦੇਖੀ ਆ, ਮੈਂ ਕਹਿੰਦਾ ਬਈ ਇਕੱਲੇ ਮਲੇਸ਼ੀਅਨ ਹੀ ਨਹੀਂ ਹੈਗੇ, ਤਕਰੀਬਨ ਹਰੇਕ ਬੰਦਾ ਮੈਨੂੰ ਲੱਗਦਾ ਹਰੇਕ ਦੇਸ਼ ਦੇ ਕੋਨੇ ਤੋਂ ਆਪਾਂ ਨੂੰ ਮਿਲ ਗਿਆ ਇੱਥੇ। ਹਰ ਤਰ੍ਹਾਂ ਦਾ ਬੰਦਾ ਮਿਲ ਰਿਹਾ, ਕਿਸੇ ਨੂੰ ਮੈਨੂੰ ਲੱਗਦਾ ਦੁਨੀਆ ਮਿਲਣੀ ਕਹਿੰਦੇ ਸ਼ਾਇਦ। ਬਿਲਕੁਲ ਬਿਲਕੁਲ। ਕਰੋ ਜੀ ਇੰਜੋਏ ਲਾਈਟਨਿੰਗ ਐਂਡ ਸਿੰਫਨੀ ਸ਼ੋਅ। ਜ਼ਬਰਦਸਤ ਚੱਲ ਰਿਹਾ, ਬਹੁਤ ਸੋਹਣਾ ਜਿਹਾ ਲੱਗ ਰਿਹਾ, ਬਹੁਤ ਵਧੀਆ। ਦੋਸਤੋ ਜਦੋਂ ਵੀ ਮਲੇਸ਼ੀਆ ਆਉਂਦੇ ਆ ਤਾਂ ਇਹ ਵਾਲੀ ਜਿਹੜੀ ਅਟਰੈਕਸ਼ਨ ਆ ਨਾ, ਇਹ ਵਾਲੀ ਜਿਹੜੀ ਜਗ੍ਹਾ ਤੇ ਇਹ ਵਾਲਾ ਜਿਹੜਾ ਟਾਈਮ ਆ, ਇਹ ਮੇਰੇ ਵੱਲੋਂ ਫੁੱਲੀ ਰਿਕਮੈਂਡਡ ਆ। ਜ਼ਰੂਰ ਤੁਸੀਂ ਵਿਜ਼ਿਟ ਕਰੋ। ਇਹ ਹੈਗਾ ਜੀ KLCC ਪਾਰਕ, ਜਿਹੜਾ ਕਿ ਟਵਿਨ ਟਾਵਰ ਦੇ ਬਿਲਕੁਲ ਬੈਕ ਸਾਈਡ ਤੇ ਆ। ਤਾਂ ਇਹ ਤੁਸੀਂ ਜ਼ਰੂਰ ਇੱਥੇ ਵਿਜ਼ਿਟ ਕਰ ਸਕਦੇ ਆ ਜਦੋਂ ਵੀ ਕਦੇ ਮਲੇਸ਼ੀਆ ਆਉਂਦੇ ਆ। ਤਾਂ ਤੁਹਾਨੂੰ ਪੂਰਾ ਜਿਹੜਾ ਇੱਕ ਮਲੇਸ਼ੀਆ ਦੀ ਫੀਲਿੰਗ ਇੱਥੇ ਆ ਕੇ ਹੀ ਆਊਗੀ। ਵਾਹ ਜੀ ਵਾਹ, ਬਹੁਤ ਸੋਹਣਾ ਮਾਹੌਲ ਹੈ। ਸੋ ਠੀਕ ਆ ਦੋਸਤੋ, ਇਹ ਸੀ ਟਵਿਨ ਟਾਵਰਸ ਦੇ ਬਾਰੇ ਜਾਣਕਾਰੀ ਤੇ ਟਵਿਨ ਟਾਵਰਸ ਦੇ ਬੈਕ ਸਾਈਡ ਜਿਹੜੀ KLCC ਪਾਰਕ ਆ ਉਹਦੇ ਬਾਰੇ ਵੀਡੀਓ ਨਾਈਟ ਵਿਊ ਵੀ ਆਪਾਂ ਦੇਖ ਲਿਆ। ਸੋ ਕਿੱਦਾਂ ਦੀ ਲੱਗੀ ਵੀਡੀਓ, ਜਾਣਕਾਰੀ ਤੇ ਕਿੱਦਾਂ ਦਾ ਲੱਗਿਆ ਇਹ ਲਾਈਟ ਐਂਡ ਸਿੰਫਨੀ ਸ਼ੋਅ, ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਮਲੇਸ਼ੀਆ ਟੂਰ ਤੇ ਸਿੰਗਾਪੁਰ ਟੂਰ ਦੀਆਂ ਹੋਰ ਵੀਡੀਓਜ਼ ਵੀ ਤੁਹਾਡੇ ਤੱਕ ਸਾਰੀ ਦੀਆਂ ਸਾਰੀਆਂ ਪਹੁੰਚ ਸਕਣ। ਸੋ ਮਿਲਦੇ ਆ ਦੋਸਤੋ ਅਗਲੀ ਵੀਡੀਓ ਦਾ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਸ਼ੇਅਰ ਕਰ ਦਿਓ। ਮਿਲਦੇ ਆ ਜੀ, ਸਤਿ ਸ਼੍ਰੀ ਅਕਾਲ।